अज कल तुसी चार मुंडे कठे हो जाते हैं शाम नू कहंदे मेरा बर्थडे आ जां कोई फंक्शन आ कोई पार्टी आ उत्थे तां पहुंच जाणगे जेकर शाम नू जिम जाण लई कह दईए तां उहनां कोले टाइम नहीं हैगा उस नशे नू छड्डण लई उहनू कुछ मेहणे वजदे आ कोई उहनू ताने पैंदे आ कुछ ठोकरां खाणियां पैंदियां लोकां दीआं गल्लां सुणनियां पैंदियां तां जाके उह नशे नू छड्ड सकदा नहीं तां उह नशे दी दलदल दे विच तुसे रहूगा फालतू नशे ने जिदा कि उन्होंने शराब के बिना नहीं सरदा सरकार नू पैसे आउंदे आ सरकार तो सरकार चलती है शराब के सहारे जबकि माड़ी चीज़ आओ पर जिहड़ा अनलीगली नशा वा जिवें चिट्टा हो गया समैक हो गई तो उहदे ते पाबंदी लाउणी चाहीदी आ मेरी 57 साल हो गई मैं 2 बार बॉडी बिल्डिंग दे विच वर्ल्ड चैंपियन भी बन चुके हाँ और अगे भी मेरी जर्नी बहुत अजे कोशिश है मेरी मैं 80 साल की उम्र तक होर भी कई अचीवमेंटा लियाऊंगा स्टार्टिंग किवें कीती सी अगर तुहाडी जर्नी दी गलबात कीती जावे मैं 16 साल तो लगभग शराब पीती है बिना नांगा तो शराब छड के मैं 38 साल की उम्र जिम लग्या सीगा और जो मैं जिम लग्या उस तो बाद मैं जिम का ही हो गया शराब मेरे तो पिछे हट दी गई तो शराब नू छड के ते मैं 53 साल की उम्र के जाके वर्ल्ड चैंपियन बनया सीगा और वह भी 2 दिनां च 2 गोल्ड मैडल सी मेरे वर्ल्ड दे एशिया चो ब्रोंज मैडल मेरा ते बाकी मिस्टर पंजाब मैं 45 साल दी उम्र च बनया सीगा मैनू कुछ टाइम लई 2-3 साल मैनू रुकना पै गया हुण मैं दोबारा फिर तैयारी कर रहा और जल्दी तुहानू खुशखबरी दूंगा जिन्ना चिर कोई होस्पिटल जाके एमरजेंसी वार्ड दे विच नहीं पहुँचता उन्ना चिर उहनू कोई पता नहीं लगता फिटनेस का की मुल आ मेरे तो भी कई वड्डी उम्र दे मैं कह चुके हाँ वो उल्टा सानू कहिंदे तुसीं सानू मत्ता ना दिओ सानू पता कुछ नहीं हुंदा कुछ नहीं हुंदा जदों जाके उन्हां नू अधरंग दा अटैक हुंदा बैड ते डिगदे आ कोई उन्हां नू सहारा देण वाला नहीं हुंदा उस टाइम अपने ढिड्डो जम्मे भी साथ छड्ड जांदे आ वह भी कह दिंदे आ परे होके बैठा रहा इहनू कुंडा ला के चले जाओ बुढ़ा फालतू बोली जांदा ते नशियां तों बचो ते फालतू गंद मंद ना खाओ अपने पेट नू इक डस्टबीन ना बनाओ फिटनेस दी गल करिए ते साडे पंजाब च कोई एग्जांपल ना मिले कदी हो नहीं सकदा एक बहुत खास परसनैलिटी जिन्हां नाल तुहानू मिलवाण जा रहे हैं अपनी जर्नी सानू दसणगे और साडे जिहड़े नौजवान ने उन्हां नू कुछ प्रेरित करन वास्ते अज पहुंचे सी तां साडे नाल मौजूद ने अवतार सिंह ललतो जी सर अज तुसीं नौजवानां नाल गलबात कीती इंटरैक्शन कीती की लगदा कि पंजाब दे विच फिटनेस किस लैवल तक पहुंची पहले तां सारयां नूं सति श्री अकाल जी बहुत वधिया गल कर रहे हो जी साडियां सरकारां कोई कसर नहीं छड रही कि जिन्ने साडे नौजवान ने नशे की दलदल दे विच धसदे जा रहे ने चिट्टे ने साडे बहुत घर बर्बाद करते ने घर घर चिट्टा पहुँच चुकिया तो असी कल्ली फिटनेस इंडस्ट्री वाले कुछ नहीं कर सकते साडे वी पूरी कोशिश हुंदी आ कि असी लोकां नू इस दलदल चों कढ़न की कोशिश करिए लेकिन जिहड़ा उह दलदल दे विच फासी चुकिया तो उहदा हल तां साडियां सरकारां ही कढ सकदियां साडियां सरकारां नू भी कोशिश करनी चाहीदी आ कि जो फालतू नशे ने जिदा कि उन्हां दा शराब दे बिना नहीं सरदा सरकार नू पैसे आउंदे आ सरकार तो सरकार चलती है शराब दे सहारे जबकि माड़ी चीज़ आ उह पर जिहड़ा अनलीगली नशा वा जिवें चिट्टा हो गया समैक हो गई तो उहदे ते पाबंदी लाउणी चाहीदी आ ਸਾਡੇ ਵੱਲੋਂ ਕੋਈ ਕਮੀ ਨਹੀਂ ਆ ਅਸੀਂ ਕੋਸ਼ਿਸ਼ ਕਰਦੇ ਹਾਂ ਫਿਟਨੈਸ ਨੂੰ ਲਿਆਉਣ ਦੀ ਦੁਆਰਾ ਮੈਨੂੰ ਮੇਰੀ 57 ਸਾਲ ਹੋ ਗਈ ਮੈਂ 2 ਵਾਰ ਬਾਡੀ ਬਿਲਡਿੰਗ ਦੇ ਵਿੱਚ ਵਰਲਡ ਚੈਂਪੀਅਨ ਵੀ ਬਣ ਚੁੱਕੇ ਹਾਂ ਔਰ ਅੱਗੇ ਵੀ ਮੇਰੀ ਜਰਨੀ ਬਹੁਤ ਅਜੇ ਕੋਸ਼ਿਸ਼ ਹੈ ਮੇਰੀ ਮੈਂ 80 ਸਾਲ ਦੀ ਉਮਰ ਤੱਕ ਹੋਰ ਵੀ ਕਈ ਅਚੀਵਮੈਂਟਾਂ ਲਿਆਉਂਗਾ ਔਰ ਜਲਦੀ ਹੀ ਮੇਰੀ ਕੁਛ ਦਿਨਾਂ ਦੇ ਵਿੱਚ ਹੀ ਕੋਈ ਅਚੀਵਮੈਂਟ ਆਉਣ ਵਾਲੀ ਆ ਲੈ ਮੈਂ ਥੋੜ੍ਹਾ ਦੱਸੂੰਗਾ ਨਹੀਂ ਬਾਅਦ ਵਿੱਚ ਹੀ ਤੁਹਾਨੂੰ ਦੱਸੂੰਗਾ ਫੋਨ ਕਰੂੰਗਾ ਅਤੇ ਇੱਕ ਹਫ਼ਤੇ ਜਾਂ 10 ਦਿਨ ਦੇ ਵਿੱਚ ਹੀ ਮੈਂ ਫਿਰ ਵੀ ਕੋਈ ਨਾ ਕੋਈ ਅਚੀਵਮੈਂਟ ਲੈ ਕੇ ਆਊਂਗਾ ਮੇਰੀ ਕੋਸ਼ਿਸ਼ ਜੀ ਤੁਸੀਂ ਦੱਸਿਆ ਤੁਸੀਂ ਹੁਣ ਤੱਕ 2 ਵਾਰ ਵਰਲਡ ਚੈਂਪੀਅਨਸ਼ਿਪ ਜਿਹੜੀ ਹੈ ਜਿੱਤ ਚੁੱਕੇ ਹੋ ਇਸ ਟਾਈਮ ਉਮਰ ਕਿੰਨੀ ਹੈ ਤੁਹਾਡੀ ਮੇਰੀ ਇਸ ਟਾਈਮ 57 ਸਾਲ ਉਮਰ ਆ ਜੀ 57 ਸਾਲ ਉਮਰ ਬਹੁਤ ਖਾਸ ਗੱਲ ਇਹ ਹੈ ਕਿ 57 ਸਾਲ ਦੀ ਉਮਰ ਦੇਖ ਕੇ ਕੋਈ ਸਰ ਨੂੰ ਕਹਿ ਨਹੀਂ ਸਕਦਾ ਵੀ ਇੰਨੀ ਫਿਟਨੈਸ ਇੰਨੀ ਜਿਹੜੀ ਆਪਣੀ ਕਾਇਮ ਰੱਖੀ ਹੋਈ ਹੈ ਤੁਸੀਂ ਅਗਰ ਤੁਹਾਡੀ ਜਰਨੀ ਦੀ ਗੱਲਬਾਤ ਕੀਤੀ ਜਾਵੇ ਤੁਸੀਂ ਸ਼ੁਰੂਆਤ ਕਿਹੜੀ ਉਮਰ ਦੇ ਵਿੱਚ ਕੀਤੀ ਸੀ ਕਿਵੇਂ ਲੱਗਿਆ ਸੀ ਕਿਵੇਂ ਫਿਟਨੈਸ ਦੇ ਦੌਰ ਦੇ ਵਿੱਚ ਹੀ ਆਪਣੇ ਆਪ ਨੂੰ ਅੱਗੇ ਲੱਗੇ ਤਕਰੀਬਨ ਸਾਰੇ ਮੇਰੀਆਂ ਦੱਸਣ ਦੀ ਮੈਨੂੰ ਲੋੜ ਹੀ ਨਹੀਂ ਹੈ ਪਤਾ ਹੀ ਹੈ ਸਾਰਿਆਂ ਨੂੰ ਮੈਂ 16 ਸਾਲ ਤੋਂ ਲਗਭਗ ਸ਼ਰਾਬ ਪੀਤੀ ਆ ਬਿਨਾਂ ਨਾਂਗਾ ਅਤੇ ਸ਼ਰਾਬ ਛੱਡ ਕੇ ਮੈਂ 38 ਸਾਲ ਦੀ ਉਮਰ ਜਿੰਮ ਲੱਗਿਆ ਸੀਗਾ ਔਰ ਜਦੋਂ ਮੈਂ ਜਿੰਮ ਲੱਗਿਆ ਉਸ ਤੋਂ ਬਾਅਦ
मैं जिम का ही हो गया, शराब मेरे तो पिछे हट दी गई, तो शराब न छड के ते मैं 53 साल की उम्र के जाके वर्ल्ड चैंपियन बनया सीगा। और वह भी 2 दिन च 2 गोल्ड मैडल से मेरे वर्ल्ड के, एशिया चो ब्रोंज मैडल मेरा, ते बाकी मिस्टर पंजाब मैं 45 साल की उम्र च बनया सीगा। ते उस जदों ते मेरा चलता ही आ रहा, कोशिश मेरी होर आ, कोई 2 साल पहलों मेरे मसल ब्रेक हो गया सी, ते मैं होर भी अचीवमेंटा लियानिया सी, मैनू कुछ टाइम लिए 2-3 साल मैनू रुकना पै गया, हुण मैं दोबारा फिर तैयारी कर रहा और जल्दी थोनू खुशखबरी दूंगा। बहुत वधिया लग्या, तुसी बहुत पॉजिटिव हो। तो गलबात तुसी दसी है वी तुसी पहला शराब पीण दे आदी सी, हुण जिहड़े नौजवान इस चीज़ दे विच, इस दलदल दे विच, जिवें तुसी स्टार्टिंग च वी दस्सिया नशियां दे दलदल च फसे होए आ, तुसी अपने आप नूं किवें बाहर कढ़िया, और बहुत मुश्किलां दा सामना वी करना पिया होएगा, कदी एक दिन छड के दूजे दिन तां मन कीता होएगा कि मैं अपनी पुरानी रूटीन दे विच वापस आवां, या किवें परिवार दे विच किस तरीके दा माहौल सी जदों तुसी इह स्टैप जिहड़ा चक्की? देखो जी, ये जी नशा जदों छड़ना ना, तुम जिन्ना मर्जी किसी को कह लो भी नशा छड़ना, वह कदे नहीं छड़ूगा जिन्ना चिर वो अंदरों अपने आप नहीं आऊगा। उस नशे को छड़न लई उनू कुछ मेहने वजदे आ, कोई उनू ताने पैंदे आ, कुछ ठोकरां खानियां पैंदियां, लोगों दियां गल्लां सुननियां पैंदियां, तां जाके वह नशे को छड़ सकदा, नहीं तो वह नशे की दलदल दे विच तुसिया रहूगा। ਸਾਡੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਸ ਸਮੇਂ ਦੇ ਵਿੱਚ ਅਗਰ ਗੱਲਬਾਤ ਕੀਤੀ ਜਾਵੇ, ਜੋ ਸਮਾਂ ਬਦਲਦਾ ਜਾ ਰਿਹਾ, ਰੁੱਖ ਬਦਲਦੇ ਜਾ ਰਹੇ ਨੇ, ਨੌਜਵਾਨ ਜਿਹੜੇ ਨੇ ਕਲੱਬਿੰਗ ਦੇ ਵਿੱਚ ਕਰਦੇ ਨੇ ਵੀ ਅਸੀਂ ਆਪਣੀ ਰੂਟੀਨ ਸੈੱਟ ਕਰੀਏ, ਅਸੀਂ ਘੁੰਮਣ ਫਿਰਨ ਜਾਈਏ, ਉਹ ਫਿਟਨੈਸ ਦੇ ਵਿੱਚ ਕਿਵੇਂ? ਬਿਲਕੁਲ ਜੀ, ਜਿਵੇਂ ਕਿ ਅੱਜ ਕੱਲ੍ਹ ਤੁਸੀਂ 4 ਮੁੰਡੇ ਇਕੱਠੇ ਹੋ ਜਾਂਦੇ ਆ, ਸ਼ਾਮ ਨੂੰ ਕਹਿੰਦੇ ਆ ਮੇਰਾ ਬਰਥਡੇ ਆ ਜਾਂ ਕੋਈ ਫੰਕਸ਼ਨ ਆ, ਕੋਈ ਪਾਰਟੀ ਆ, ਉੱਥੇ ਤਾਂ ਪਹੁੰਚ ਜਾਣਗੇ, ਜੇਕਰ ਸ਼ਾਮ ਨੂੰ ਜਿਮ ਜਾਣ ਲਈ ਕਹਿ ਦਈਏ ਤਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ। ਸੋ ਇਸ ਕਰਕੇ ਸਾਨੂੰ ਫਿਟਨੈਸ ਲਈ ਟਾਈਮ ਕੱਢਣਾ ਪੈਣਾ, ਜ਼ਰੂਰ ਕੱਢਣਾ ਪੈਣਾ, ਕਿਉਂਕਿ ਜਿੰਨਾ ਚਿਰ ਕੋਈ ਹਸਪੀਟਲ ਜਾ ਕੇ ਐਮਰਜੈਂਸੀ ਵਾਰਡ ਦੇ ਵਿੱਚ ਨਹੀਂ ਪਹੁੰਚਦਾ, ਉਹਨਾਂ ਚਿਰ ਉਹਨੂੰ ਕੋਈ ਪਤਾ ਨਹੀਂ ਲੱਗਦਾ ਫਿਟਨੈਸ ਦਾ ਕੀ ਮੁੱਲ ਆ। ਜਿਵੇਂ ਕਿ ਆਪਾਂ ਬੜੇ ਲੋਕਾਂ ਨੂੰ ਕਹਿੰਦੇ ਰਹਿੰਦੇ ਹਾਂ ਕਿ ਤੁਸੀਂ ਆ ਤਲੀਆਂ ਚੀਜ਼ਾਂ ਨਾ ਖਾਓ, ਫਾਸਟ ਫੂਡ ਨਾ ਖਾਓ, ਜਿਹੜੀ ਚੀਜ਼ਾਂ ਖਰਾਬ ਕਰਦੀਆਂ ਸਰੀਰ ਨੂੰ ਨਾ ਖਾਓ, ਮੇਰੇ ਤੋਂ ਵੀ ਕਈ ਵੱਡੀ ਉਮਰ ਦਿਆਂ ਨੂੰ ਮੈਂ ਕਹਿ ਚੁੱਕੇ ਹਾਂ, ਉਹ ਉਲਟਾ ਸਾਨੂੰ ਕਹਿੰਦੇ ਆ ਤੁਸੀਂ ਸਾਨੂੰ ਮੱਤਾ ਨਾ ਦਿਓ, ਸਾਨੂੰ ਪਤਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਜਦੋਂ ਜਾ ਕੇ ਉਹਨਾਂ ਨੂੰ ਅਧਰੰਗ ਦਾ ਅਟੈਕ ਹੁੰਦਾ, ਬੈੱਡ 'ਤੇ ਡਿੱਗਦੇ ਆ, ਕੋਈ ਉਹਨਾਂ ਨੂੰ ਸਹਾਰਾ ਦੇਣ ਵਾਲਾ ਨਹੀਂ ਹੁੰਦਾ, ਉਸ ਟਾਈਮ ਆਪਣੇ ਢਿੱਡੋ ਜੰਮੇ ਵੀ ਸਾਥ ਛੱਡ ਜਾਂਦੇ ਆ, ਉਹ ਵੀ ਕਹਿ ਦਿੰਦੇ ਆ ਪਰੇ ਹੋ ਕੇ ਬੈਠਾ ਰਹਾ, ਇਹਨੂੰ ਕੁੰਡਾ ਲਾ ਕੇ ਚਲੇ ਜਾਓ, ਬੁੜਾ ਫਾਲਤੂ ਬੋਲੀ ਜਾਂਦਾ। ਉਦੋਂ ਫਿਰ ਉਹਨਾਂ ਨੂੰ ਉਹ ਗੱਲਾਂ ਯਾਦ ਆਉਂਦੀਆਂ ਕਿ ਕਾਸ਼ ਮੈਂ ਇਹ ਗੱਲਾਂ 'ਤੇ ਧਿਆਨ ਦਿੱਤਾ ਹੁੰਦਾ, ਅਤੇ ਹੁਣ ਤਾਂ ਸਮਾਂ ਅੱਗਿਓਂ ਨਿਕਲ ਚੁੱਕਿਆ ਹੱਥੋਂ। ਸੋ ਇਸ ਕਰਕੇ ਆਪਾਂ ਉਹ ਟਾਈਮ ਨਾ ਆਉਣ ਦੇਈਏ ਕਿ ਸਾਨੂੰ ਕਿਸੇ ਦਾ ਸਹਾਰਾ ਬਣਨਾ ਪਵੇ, ਕਿਸੇ ਦਾ ਸਹਾਰਾ ਸਾਨੂੰ ਲੈਣਾ ਪਵੇ। ਸੋ ਆਪਣੇ ਆਪ 'ਤੇ ਸੈਲਫ ਡਿਪੈਂਡ ਰਹੋ, ਆਪਣੇ ਆਪ ਦੀ ਕਿਰਿਆ ਸੋਧਣ ਜੋਗੇ ਰਹੋ, ਮਰਦੇ ਦਮ ਤੱਕ ਇਹ ਸੋਚ ਕੇ ਚੱਲੋ ਕਿ ਸਾਨੂੰ ਕਿਸੇ ਦੀ ਸੇਵਾ, ਸਾਨੂੰ ਕਿਸੇ ਦੀ ਕਰਾਉਣ ਦਾ ਮੌਕਾ ਨਾ ਮਿਲੇ, ਅਸੀਂ ਇੱਦਾਂ ਤੁਰਦੇ ਫਿਰਦੇ ਜ਼ਿੰਦਗੀ 'ਚੋਂ ਜ਼ਿੰਦਗੀ ਦੇ ਆਨੰਦ ਲੈਂਦੇ ਹੋਏ ਇੱਦਾਂ ਹੀ ਹੱਸਦੇ ਖੇਡਦੇ ਚਲੇ ਜਾਈਏ। ਬਿਲਕੁਲ, ਤਾਂ ਸਰ ਦੀ ਫਿਟਨੈਸ ਦੇਖ ਕੇ ਤੁਸੀਂ ਜਾਇਦਾ ਲਗਾ ਹੀ ਸਕਦੇ ਹੋ ਵੀ ਕਿਵੇਂ ਇੱਕ ਜ਼ਿੰਦਗੀ ਬਦਲੀ ਇਹਨਾਂ ਨੇ, ਆਪਣੀ ਨਸ਼ੇ ਦੇ ਦਲਦਲ ਤੋਂ ਬਾਹਰ ਆਏ ਔਰ ਫਿਟਨੈਸ ਦੇ ਵਿੱਚ, ਔਰ 53 ਸਾਲ ਦੀ ਉਮਰ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈਣਾ ਔਰ ਉਸਦੇ ਮੈਡਲ ਜਿੱਤ ਕੇ ਹਾਸਲ ਆਪਣੇ ਘਰ ਲੈ ਕੇ ਆਉਣੇ, ਬਹੁਤ ਵੱਡੀ ਗੱਲ ਹੁੰਦੀ ਹੈ। ਤਾਂ ਤੁਸੀਂ ਵੀ ਜੇ ਤੁਸੀਂ ਫਿਟਨੈਸ ਦੇ ਵਿੱਚ ਚਾਹੁੰਦੇ ਹੋ ਤਾਂ? ਉਸ ਤੋਂ ਵੱਡੀ ਗੱਲ, ਮੇਰੇ 2 ਬੇਟੇ ਆ ਜੀ, ਮੇਰਾ ਬੇਟਾ ਬਾਡੀ ਬਿਲਡਿੰਗ ਕਰ ਰਿਹਾ ਤੇ ਛੋਟਾ ਬੇਟਾ ਮੇਰਾ ਵਾਲੀਬਾਲ ਦਾ ਨੈਸ਼ਨਲ ਚੈਂਪੀਅਨ ਆ। ਮੈਨੂੰ ਸਭ ਤੋਂ ਵੱਡੀ ਮੇਰੀ ਘਰ ਦੇ ਵਿੱਚ ਸ਼ੁਰੂਆਤ ਇੱਕ ਫਾਦਰ ਦੇ ਵੱਲੋਂ ਕੀਤੀ ਗਈ, ਉਹੀ ਗੁਣ ਬੇਟੇ ਦੇ। ਬਿਲਕੁਲ ਜੀ, ਲੋਕੀ ਜੇਕਰ ਆਪਾਂ ਕਿਸੇ ਨੂੰ ਸਿੱਖਿਆ ਦਿੰਦੇ ਆ ਨਾ, ਕਹਿੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਮੈਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਿਆ, ਮੈਂ ਪਹਿਲਾਂ ਆਪਣੀ ਪੀੜ੍ਹੀ ਨੂੰ ਗੇਮ ਦੇ ਵਿੱਚ ਲਿਆਂਦਾ, ਉਹਨਾਂ ਨੂੰ ਚੈਂਪੀਅਨ ਬਣਾਇਆ, ਫਿਰ ਮੈਂ ਲੋਕਾਂ ਨੂੰ ਸਿੱਖਿਆ ਦੇਣ ਜੋਗਾ ਹੋਇਆ। ਸੋ ਇਸ ਕਰਕੇ ਮੈਨੂੰ ਮਾਣ ਹੁੰਦਾ ਕਿ ਮੈਂ ਜੇਕਰ ਕਿਸੇ ਨੂੰ ਕੁਛ ਸਿੱਖਿਆ ਦੇਊਂਗਾ ਵੀ ਤਾਂ ਕੋਈ ਮੈਨੂੰ ਕਹਿ ਨਹੀਂ ਸਕਦਾ। ਮੈਂ ਪਹਿਲਾਂ ਆਪਣੇ ਘਰ ਦੇ ਵਿੱਚ ਸੁਧਾਰ ਕੀਤਾ, ਆਪਣੇ ਬੱਚਿਆਂ ਨੂੰ ਚੈਂਪੀਅਨ ਬਣਾਇਆ, ਆਪ ਚੈਂਪੀਅਨ ਬਣਿਆ। ਸੋ ਮੈਂ ਚਾਹੁੰਦਾ ਹੋਰ ਵੀ ਜਨਰੇਸ਼ਨ ਮੋਟੀਵੇਟ ਹੋਵੋ। ਮੈਂ ਆਪਣੇ ਆਪ ਨੂੰ 57 ਸਾਲ ਦਾ ਨਹੀਂ ਸਮਝਦਾ, ਮੈਂ ਆਪਣੇ ਆਪ ਨੂੰ ਹਜੇ 17 ਸਾਲ ਦਾ ਹੀ ਸਮਝ ਰਿਹਾ, ਹਜੇ ਉਮਰ ਬਹੁਤ ਲੰਬੀ ਪਈ ਆ, ਹਜੇ ਤਾਂ ਜ਼ਿੰਦਗੀ ਦੇ ਆਨੰਦ ਲੈਣੇ ਆ। ਜੇਕਰ ਮੈਂ ਇੱਦਾਂ ਹੀ ਸ਼ਰਾਬ ਪੀਂਦਾ ਰਹਿੰਦਾ ਤਾਂ ਸ਼ਾਇਦ ਮੈਂ ਇਸ ਦੁਨੀਆ 'ਤੇ ਨਾ ਹੁੰਦਾ, ਅਤੇ ਮੇਰੇ ਲਈ ਤਾਂ 57 ਸਾਲ ਕੋਈ ਵਾਲੀ ਉਮਰ ਨਹੀਂ ਹੈ। ਸੋ ਖੁਸ਼ ਰਹੋ, ਜ਼ਿੰਦਗੀ ਦਾ ਆਨੰਦ ਲਓ, ਅਤੇ ਨਸ਼ਿਆਂ ਤੋਂ ਬਚੋ, ਅਤੇ ਫਾਲਤੂ ਗੰਦ ਬੰਦ ਨਾ ਖਾਓ, ਆਪਣੇ ਪੇਟ ਨੂੰ ਇੱਕ ਡਸਟਬੀਨ ਨਾ ਬਣਾਓ, ਜਿਸ ਚੀਜ਼ ਦੀ ਲੋੜ ਆ ਉਹੀ ਖਾਓ, ਫਾਲਤੂ ਨਾ ਖਾਓ। ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਤੁਸੀਂ ਦੇਖਿਆ ਜਿਵੇਂ ਇਹਨਾਂ ਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕੀਤੀ ਔਰ ਅੱਜ ਇਸ ਉਮਰ ਤੱਕ ਪਹੁੰਚੇ ਨੇ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਾਫੀ ਟਾਈਮ ਤੱਕ ਇਹਨਾਂ ਦੇ ਵੱਲੋਂ ਫਿਟਨੈਸ ਦੇ ਵਿੱਚ ਆਪਣੇ ਜਜ਼ਬੇ ਦਿਖਾਏ ਜਾਣਗੇ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਸ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ